सत श्री अकाल जी, रमन पंजाबी कुकिंग एंड व्लॉग थोड़ा स्वागत है। अज दी जिहड़ी वीडियो आ वो अपनी किचन दी वीडियो थोड़े नाल शेयर करन लगे हां। इस तों पहलां जे तुसीं साडे चैनल ते पहली बार आए हो जां वीडियो नूं पहली बार देख रहे हो तां प्लीज़ साडे चैनल नूं सबसक्राइब जरूर कर दिओ ते नाल दित्ता जिहड़ा बैल दा बटन है उहनूं वी जरूर प्रेस कर दिओ ਤਾਂ ਕਿ ਜਿਹੜੀ ਆਉਣ ਵਾਲੀ ਹਰ ਵੀਡੀਓ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜੇ ਤੁਹਾਨੂੰ ਸਾਡੀ ਰੈਸਪੀ ਜਾਂ ਵਲੌਗ ਜਿਹੜੇ ਆ ਚੰਗੇ ਲੱਗਦੇ ਆ ਤਾਂ ਪਲੀਜ਼ ਉਹਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚਲੋ ਜੀ, ਤੁਸੀਂ ਵੀਡੀਓ ਨੂੰ ਕਰਵਾਉਣ ਜਵਾਏ ਇਹ ਜਿਹੜਾ ਹੈਗਾ ਰਸੋਈ ਦੇ ਕੋਰਨਰ 'ਚ ਜਿਹੜੇ ਵਿੰਡੋ ਆ ਸ਼ੀਸ਼ਾ ਉਹ ਲਗਾਇਆ ਜਾ ਰਿਹਾ। ਇੱਧਰ ਜਿਹੜਾ ਫੈਨ ਉਹ ਸੈੱਟ ਕੀਤਾ, ਜਿਹੜਾ ਸਾਰਾ ਕੰਮ ਮਿਸਤਰੀ ਦਾ ਫਿਰ ਆਪਣਾ ਕੰਪਲੀਟ ਹੋ ਜੂਗਾ। ਉਸ ਤੋਂ ਬਾਅਦ ਫਿਰ ਆ ਜਾਣਗੇ ਕੱਪੜਿਆਂ ਦਾ ਕੰਮ, ਉਹ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਚਲੋ ਵੀਡੀਓ ਕਰਾਉਣ ਦਾ ਤੁਸੀਂ ਵੀਡੀਓ ਨੂੰ एंड तक जरूर देखो ता कि आप जो किचन का पूरा काम कंप्लीट होया तो आप पूरी किचन जी दिखा सकी व्यू पूरा दिखा लीए। चलो जी, तुम बने रहो वीडियो के नाल। रहा खुदा जोड़ा काम है मिस्त्री का अपना वो कंप्लीट हो गया, हो गया कम मिस्त्री कंप्लीट अपना काम। ਜਿਹੜੀ ਆਪਣੀ ਓਪਨ ਕਿਚਨ ਉਹ ਵੀ ਤਿਆਰ ਹੈ। ਮੱਛੀ ਅਸੀਂ ਖਾਂਦੇ ਨੀ, ਇੱਧਰ ਜਿਹੜਾ ਆਪਣਾ ਵਿੰਡੋ ਦਾ ਕੰਮ ਹੈ ਇਹ ਵੀ ਕੰਪਲੀਟ ਹੋ ਗਿਆ। ਕਿਚਨ ਆ ਜਿਹੜੀ ਆਪਣੀ ਪੂਰੀ ਤਰ੍ਹਾਂ ਜਿਹੜੀ ਕੰਪਲੀਟ ਹੋ ਗਈ ਆ। ਆਪਾਂ ਇਹਦੀ ਸਫਾਈ ਕਰਤੀ ਆ, ਜਿਹੜਾ ਪੇਂਟ ਦਾ ਕੰਮ ਸੀਗਾ ਉਹ ਵੀ ਕੰਪਲੀਟ ਹੋ ਗਿਆ ਅਤੇ ਮਿਸਤਰੀ ਦਾ ਵੀ ਜਿਹੜਾ ਸਾਰਾ ਕੰਮ ਕੰਪਲੀਟ ਹੋ ਗਿਆ। ਹੁਣ ਰਹਿ ਗਏ ਜੀ ਆਪਣੇ ਕਪੜਾਂ ਬਣਾਉਣ ਵਾਲੀਆਂ ਲੱਕੜ ਵਾਲੇ ਮਿਸਤਰੀ ਦਾ ਜਿਹੜਾ ਕੰਮ ਰਹਿ ਗਿਆ। ਆਪਾਂ ਜਿਹੜੀ ਸਫਾਈ ਆ ਕਰ ਲਈ ਆ, ਕਿਉਂਕਿ ਜਦੋਂ ਆਪਾਂ ਕਲਰ ਕਰਾਉਂਦੇ ਹਾਂ ਕਾਫੀ ਜਿਹੜਾ ਕੁਛ ਫਰਸ਼ 'ਤੇ ਜਾਂ ਕਾਊਂਟਰ 'ਤੇ ਜੰਮ ਜਾਂਦਾ ਕਲਰ, ਉਹ ਸਾਰਾ ਆਪਾਂ ਸਾਫ ਕਰ ਲਿਆ। ਇੱਧਰ ਜਿਹੜੀਆਂ ਵਿੰਡੋ ਆ ਉਹ ਵੀ ਲਾ ਕੇ ਕੰਪਲੀਟ ਹੋ ਗਿਆ ਕੋਰਨਰ 'ਚ। ਅਤੇ ਆਪਾਂ ਜਿਹੜੀ ਨਵੀਂ ਰਸੋਈ ਦੀ ਸ਼ੁਰੂਆਤ ਕਰਾਂਗੇ ਕੁਛ ਮਿੱਠਾ ਬਣਾ ਕੇ। ਜਿਹੜੀ ਨਵੀਂ ਰਸੋਈ ਆ ਆਪਾਂ ਵੀ ਬਣ ਗਈ ਜਿਹੜੀ ਲੱਗੀ ਹੋਈ ਆ ਟੈਪਸ ਟੂਟੀ, ਜਾਣੀ ਕਿ ਇਹ ਆ ਜੀ ਆਪਣੇ ਫਿਲਟਰ ਦੀ ਟੂਟੀ, ਜਿਹੜਾ ਫਿਲਟਰ ਆਪਾਂ ਬਾਹਰਲੀ ਸਾਈਡ ਉੱਪਰ ਕਿਚਨ 'ਚ ਲਾਇਆ ਅਤੇ ਉਹਦਾ ਜਿਹੜੀ ਸਪਲਾਈ ਆ
ਧਾਨੀਆਂ ਜਿਹੜਾ ਉਹ ਅੰਦਰ ਵੀ ਆਊਗਾ ਉਸਨੂੰ ਅਗਲੀ ਪੱਧਰ ਵੀ ਲਵਾ ਲਿਆ ਇੱਕ ਕਿਉਂਕਿ ਆਪਣੀ ਸੇਖ ਇਹ ਵਾਲੀਆਂ ਆਪਾਂ ਜਿਹੜੀਆਂ ਅਸੀਂ ਨਵੀਆਂ ਲਗਵਾਈਆਂ ਟਾਇਲਸ ਆਪਾਂ ਓਪਨ ਕਿਚਨ 'ਚ ਲਵਾਈ ਹੈ ਜਿਹੜੀ ਫਰਿੱਜ ਆਪਾਂ ਰੱਖਤੀ ਹੈ ਹੁਣ ਆਪਾਂ ਇਹਨੂੰ ਜਿਹੜਾ ਵਰਤੋਂ ਇਹਦੀ ਕਰਨੀ ਸ਼ੁਰੂ ਕਰਾਂਗੇ ਬਹੁਤ ਔਖਾ ਹੋਇਆ ਪਿਆ ਸੀ ਜਦੋਂ ਕਿਚਨ ਬਣਦੀ ਸੀ ਸਮਾਨ ਜਿਹੜਾ ਕੋਈ ਥਾਂ ਟਿਕਾਣੇ ਨਹੀਂ ਸੀ ਕੋਈ ਨਹੀਂ ਲੱਭਦਾ ਸੀ ਇਹ ਜਿਹੜੀ ਤੁਸੀਂ ਪਾਈਪ ਦੇਖ ਰਹੇ ਹੋ ਥੱਲੇ ਇਹ ਜੀ ਆਪਣੀ ਫਰਿੱਜ ਦੀ ਪਾਈਪ ਜਿਹੜਾ ਐਕਸਟਰਾ ਪਾਣੀ ਜਿਹੜਾ ਆਪਣਾ ਨਿਕਲਦਾ ਫਰਿੱਜ 'ਚੋਂ ਜਦੋਂ ਲਾਈਟ ਚਲੀ ਜਾਂਦੀ ਹੈ ਜਾਂ ਵੈਸੇ ਉਹ ਕਈ ਵਾਰ ਜ਼ਿਆਦਾ ਹੋ ਜਾਂਦਾ ਅਤੇ ਫਿਰ ਜਿਹੜਾ ਬਾਹਰ ਡੁੱਲਣਾ ਸ਼ੁਰੂ ਹੋ ਜਾਂਦਾ ਉਹਦੇ ਲਈ ਆਪਾਂ ਜਿਹੜੀ ਪਾਈਪ ਲਾ ਪਈ ਹੈ ਜਿਹੜਾ ਪਾਣੀ ਹੋਇਆ ਹੋਊਗਾ ਉਹ ਬਾਹਰ ਨਹੀਂ ਡੁੱਲਿਆ ਹੋਊਗਾ ਜਿਹੜਾ ਆਪਣਾ ਪਾਈਪ ਚਲਿਆ ਜਾਇਆ ਕਰੂਗਾ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਚਨ ਉਹ ਆਪਣੀ ਜਿਹੜੀ ਕਿੱਦਾਂ ਦੀ ਬਣ ਗਈ ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਣੀ ਓਪਨ ਕਿਚਨ ਜਿਹਨੂੰ ਬੋਲਦੇ ਆ ਚੁੱਲ੍ਹਾ ਚੌਂਕਾ ਇੱਧਰ ਆਪਣੀ ਜਿਹੜੀ ਕਿਚਨ ਇਹ ਆ ਜੀ ਆਪਣਾ ਬਾਹਰ ਦਾ ਜਿਹੜਾ ਚੁੱਲ੍ਹਾ ਚੌਂਕਾ ਓਪਨ ਕਿਚਨ ਇਹ ਜਿਹੜਾ ਆਪਾਂ ਪਾਣੀ ਵਾਲਾ ਫਿਲਟਰ ਹੈ ਇਹ ਇੱਥੇ ਲਗਾਇਆ ਹੋਇਆ ਜਿਹੜੀ ਤੁਹਾਨੂੰ ਦਿਖਾਈ ਸੀਗੀ ਅੰਦਰ ਪੈਪਸ ਲੱਗੀ ਉਹ ਇਹ ਵਾਲੀ ਪੈਪ ਜਾਂਦੀ ਹੈ ਇੱਕ ਵਾਲੀ ਇਹਨੂੰ ਆਪਾਂ ਇੱਥੇ ਬਾਹਰ ਹੀ ਲਗਵਾ ਲਿਆ ਕਿਉਂਕਿ ਅੰਦਰ ਜਿਹੜਾ ਤਾਂ ਫਿਰ ਹੋਰ ਜ਼ਿਆਦਾ ਭੀੜਾ ਹੋ ਜਾਂਦਾ ਉੱਥੇ ਆਪਾਂ ਹੋਰ ਕੋਈ ਰੈਕ ਬਣਵਾ ਲਵਾਂਗੇ ਕੋਈ ਸਮਾਨ ਰੱਖਿਆ ਜਾਂਦਾ ਇਸ ਲਈ ਇਹਨੂੰ ਆਪਾਂ ਰੱਖ ਲਿਆ ਬਾਹਰ ਇਹ ਲਾਇਆ ਜੀ ਆਪਾਂ ਭਾਂਡਿਆਂ ਦਾ ਟੋਕਰਾ ਇਹ ਲਾਇਆ ਆਪ ਜੀ ਇਹਨੂੰ ਆਪਾਂ ਹਜੇ ਸੈੱਟ ਕਰਕੇ ਲਾਉਣਾ ਦੇਖਦੇ ਹਾਂ ਜੀ ਕਿੱਥੇ ਸੈੱਟ ਆਊਗਾ ਕਿਉਂਕਿ ਮਿਸਤਰੀ ਲੱਗਾ ਕਰਕੇ ਜਿਹੜਾ ਖਲਾਰਾ ਬਹੁਤ ਸੀ ਭਾਂਡੇ ਰੱਖਣ ਨੂੰ ਪਤਾ ਨਹੀਂ ਲੱਗਦਾ ਸੀਗਾ ਵੀ ਕਿੱਥੇ ਰੱਖੀਏ ਕਿਉਂ ਦੇਣੀ ਸੀ ਭਾਂਡੇ ਫਿਰ ਇਹਦੇ ਨਾਲ ਜਿਹੜਾ ਆਪਣੇ ਭਾਂਡਿਆਂ ਦੀ ਆਸਾਨੀ ਹੋ ਜਾਂਦੀ ਹੈ ਚੱਕਣ ਦੀ ਇਸ ਲਈ ਗੇਰਾ ਇਹਨੂੰ ਆਪਾਂ ਇੱਥੇ ਟੰਗ ਲਿਆ ਫਿਰ ਹੁਣ ਜਦੋਂ ਸਾਰਾ ਕੰਮ ਕੰਪਲੀਟ ਹੋ ਗਿਆ ਫਿਰ ਆਪਾਂ ਦੇਖਦੇ ਹਾਂ ਫਿਰ ਕਿੱਥੇ ਸੈੱਟ ਕਰਕੇ ਲਾਉਣੀ ਹੈ ਅਤੇ ਇੱਥੇ ਆਪਾਂ ਨੀਚੇ ਜਿਹੜਾ ਥੋੜ੍ਹਾ ਬਹੁਤਾ ਆਪਣਾ ਵਾਧੂ ਘੱਟੂ ਸਮਾਨ ਹੁੰਦਾ ਉਹ ਰੱਖ ਲੈਂਦੇ ਹਾਂ ਪਹਿਲਾਂ ਆਪਣਾ ਇੱਥੇ ਚੁੱਲ੍ਹਾ ਹੁੰਦਾ ਸੀ ਉਹ ਆਪਾਂ ਇੱਥੇ ਚੱਕਤਾ ਕਿਉਂਕਿ ਜਿਹੜੀ ਆ ਕੰਧ ਕਾਲੀ ਹੋਣੀ ਸਟਾਰਟ ਹੋ ਗਈ ਸੀਗੀ ਇਸ ਲਈ ਉਹਨੂੰ ਆਪਾਂ ਰੱਖਿਆ ਬਾਹਰ ਛੱਤ ਤੋਂ ਇੱਧਰ ਆਪਣਾ ਜਿਹੜਾ ਪਿਆ ਪਾਣੀ ਦਾ ਗੀਜ਼ਰ ਚੁੱਲ੍ਹਾ ਜਿਹੜਾ ਆਪਾਂ ਇੱਥੇ ਰੱਖ ਤੋਂ ਬਾਅਦ ਚਲੋ ਜੀ ਫਿਰ ਆਪਾਂ ਜਿਹੜੀ
कोई मिठी चीज़ बनानी रसोई चाहता जोड़ा ब्लॉग है वो तो सा रेसिपी आँगी अगले ब्लॉग शेयर करा हम आप वीडियो जी बहुत ज़्यादा लंबी होंगी है आप एंड कर देंगे इतनी चलो जी फिर आप मिलते हैं किसी होर नवी वीडियो के नाल रेसिपी कोई लैके या कोई ब्लॉग लैके।